सत श्री अकाल जी एंड हैलो टू एवरी वन। वैल इस शो की शुरुआत दो वर्ड्स नाल करांगा, विश एंड लॉजिक, इच्छा एंड तर्क और आर्गूमेंट और रीजन। ये दोनों का जिन्ना वर्ड्स का डिफरेंस है ना, मतलब का उन्ना ही डिफरेंस या तुहाडा डिस्टेंस हैगा तुहाडे वीज़ा सक्सैसफुली मिलन का या रिजेक्ट होने का। कुछ एग्जाम्पल लेके चलते हैं। इतने जे आप अज गल करिए टॉप रीजनस फॉर कैनेडा वीज़ा रिजेक्शन, जेडे टॉप रीजनस ने कैनेडा वीज़ा रिजेक्शन दे, और टेक्स्ट तुसी सारे ने पढ़िया होना है जेडे तुहानू रिजेक्शन लैटर ते लिख के आते हैं, बट उहदा बैकग्राउंड की हैगा, उहदे पिछे कुछ रीजनस केड़े हैं ते उह की रीजन लॉजिकल ने या विश तो आए ने। विश तो मेरा मतलब है इच्छा। हुण जद एक स्टूडेंट काउंसलिंग करान किसी भी कंसल्टेंट के ऑफिस जाता है, सब तो पहला वो दिमाग दे विच हुंदा है मेरे चाचा जी, मामा जी, कज़न, फ्रेंड, एक्सेट्रा एक्सेट्रा आ पर्टिकुलर एरिया विच रहिंदे ने, उहदी इच्छा है। वो लॉजिक भुल जाता उत्थे भी मैनू जिहड़ा स्टूडेंट वीज़ा मिलना है वह इच्छा दे नाल ना जाके लॉजिकल रीज़न ते मिलना है, मेरी फाइल दे विच की पावरफुल चीज़ां ने जिहदे बेस दे उत्ते एक वीज़ा ऑफिसर मैनू वीज़ा देगा, ना कि वीज़ा ऑफिसर ने तुहानू वीज़ा देना है तुहाडे चाचा जी, मामा जी, ताया जी और एक्सेट्रा एक्सेट्रा रिलेशनशिप जिहड़ा उत्थे बैठा होया है उन्होंने बेस से भी। चलो उन्हों का घर ब्रैमटन के नेड़े है, तुसीं नाल दी कंध वाला कॉलेज लै लो, तुहानू वीज़ा मिल जाएगा। जे ऐ हुंदा हुंदा तां तां गल्लां ही कादियां सीगियां, फिर तां वीज़ा एक खेड़ बन जांदा लॉजिक की थां ते। तो सब तो पहला जिहड़ा रीज़न तुहाडे रिजेक्शन लैटर च आंदा है, दैट इज़ योर प्रपोज्ड प्रोग्राम, यू नो इररेलीवेंट प्रोग्राम जिहड़ी तुहाडी प्रोफाइल दे नाल मिलदा ही नहीं है। हुण ये बड़ा वास्ट चीज़ है, प्रोफाइल दे नाल मिलदा कोर्स या ना मिलदा कोर्स, डिस्कशन दा नेवर एंडिंग, क्योंकि बच्चा कहिंदा मेरे फ्रेंड दा सेम बैकग्राउंड सी, ओह इसे कोर्स च गया सीगा एक्सेट्रा एक्सेट्रा, मेरा वीज़ा रिफ्यूज़ हो गया, बार बार इसे प्लेटफॉर्म ते एंड मैं काउंसलिंग सैशन इको चीज़ बोलदा। कोई भी दो प्रोफाइलां एक वर्गियां नहीं होंदियां, तुहाडे अकैडमिक परसेंटेज मैच कर सकते होणगे, तुहाडे सब्जेक्ट दे मार्क्स मैच नहीं करनगे, जे ओ मैच करदे होणगे तुहाडे पर्सनल सर्कमस्टांसिस, तुहाडे घर दे हालात, तुहाडे एनुअल इनकम, तुहाडे फादर मदर दी ऑक्यूपेशन दूजी फाइल नाल कदे मैच नहीं करनगे। तुहाडे कोर्स जिहड़े कोर तुहाडे सब्जेक्ट हैगे ने दूजे दे नाल कोर सब्जेक्ट एंड परसेंटेज नाल मैच नहीं करेगी। सर ये कहना भी सारी प्रोफाइलां इको वर्गियां होंदियां एंड आई हैव डन दैट विल बी एंटायरली रोंग, गलत स्टेटमेंट होएगी। तो जद भी तुसी अपना कैनेडा वास्ते एप्लीकेशन लानी है, इको चीज़ जिहड़ी देखनी है लॉजिकली, नॉट विद योर विश, लॉजिकली की तुहाडा प्रोग्राम तुहाडी प्रोफाइल नूं वाधा दिंदा, तुहाडी प्रोफाइल दे बैकग्राउंड रिलेशनशिप विच हैगा, वट यू हैव डन इन द पास्ट की उहनू कॉम्प्लीमेंट करदा है, और तुहाडी प्रोफाइल दे विच वर्क एक्सपीरियंस कंपोनेंट जब ऐड हो जाता है कि वह तुहाडा जिहड़ा कोर्स लैन चले हो वह तुहाडी वर्क प्रोफाइल नू कॉम्प्लीमेंट करेगा या अज तो चार साल पहला जिहड़ी पढ़ाई कीती सी उहनू कॉम्प्लीमेंट करेगा। लॉट ऑफ रीजनस आर देयर, लॉट ऑफ फैक्टर्स आर देयर जिहड़ा तुहाडा वीज़ा सक्सैस नू वधांदा हैगा, एंड इहदा इक्को आंसर है, if you progress with your course logically not rather going with your wish, visa success on the chances almost 99.9% ho jande ne. Second reason jive main dassya, location di preference, jad vi ik bachcha counseling karan aanda kise vi consultant de office de vich, oh location leke aanda hai, koi Edmonton jana chahunda hai, koi Saskatchewan jana chahunda hai, koi Alberta jana chahunda hai, koi Vancouver Surrey de vich jana chahunda hai, te ikko university ਉਹਦਾ ਜਿਹੜਾ ਹੈਗਾ ਪ੍ਰੈਫਰੈਂਸ ਬਣ ਜਾਂਦੀ ਹੈ। ਵੈਲ ਬੈਡ ਨਿਊਜ਼, ਕੈਨੇਡਾ ਇਜ਼ ਨੋਟ ਅਬਾਊਟ ਯੋਰ ਪ੍ਰੈਫਰੈਂਸਿਸ, ਕੈਨੇਡਾ ਇਜ਼ ਆਲ ਅਬਾਊਟ ਪ੍ਰੋਗਰੈਸਿੰਗ ਲੋਜੀਕਲੀ ਐਂਡ ਵਿਦ ਦ ਨੈਕਸਟ ਪੋਸੀਬਲ ਓਪਰਚੁਨਿਟੀ ਅਵੇਲੇਬਲ। ਕੈਨੇਡਾ ਅੱਜ 2022 'ਚ ਬੈਠ ਕੇ 2017-18 ਵਰਗਾ ਨਹੀਂ ਰਿਹਾ, ਅਤੇ ਨਾ ਹੀ ਇਹ 2024 ਵਰਗਾ ਅੱਜ ਦੀ ਡੇਟ ਵਿੱਚ ਹੈਗਾ। ਵਟ ਆਈ ਮੀਨ ਟੂ ਸੇ ਇਜ਼, ਜਿਹੜੀਆਂ ਅੱਜ ਐਪਲੀਕੇਸ਼ਨ ਦਾ ਬੈਕਲੋਗ ਹੈ, 5-5, 7-7 ਲੱਖ ਐਪਲੀਕੇਸ਼ਨਾਂ ਪੈਂਡਿੰਗ ਹੈ, ਇਹ 2017-18 'ਚ ਬਿਲਕੁਲ ਵੀ ਐਡੇ ਨੰਬਰ ਨਹੀਂ ਹੁੰਦੇ ਸੀਗੇ। ਵਟ ਹੈਪਨਡ, ਕੈਨੇਡਾ ਐਡਾ ਬਦਲ ਗਿਆ, ਦੇਅਰ PR ਪੋਲਿਸੀ ਬਿਕੇਮ ਫਰੈਂਡਲੀ, ਉਹਨਾਂ ਦੀ PR ਦੀ ਪੋਲਿਸੀ ਸਟੂਡੈਂਟ ਦੇ ਹਿੱਤ ਵਿੱਚ ਆਉਣੀ ਸ਼ੁਰੂ ਹੋ ਗਈ, ਉਹਨਾਂ ਦੀ ਸਟੇਟਮੈਂਟਸ ਜਿਹੜੀਆਂ ਮਿਨਿਸਟਰਸ ਦੀਆਂ ਹੈਗੀਆਂ ਉਹ ਹਰੇਕ ਉਹ ਸਟੂਡੈਂਟ ਦੇ ਫੇਵਰ ਦੇ ਵਿੱਚ ਹੈ। ਕੋਵਿਡ ਦੇ ਵਿੱਚ ਵੀ ਹੈਵ ਸੀਨ ਲੋਟ ਆਫ ਸਟੂਡੈਂਟ ਅਵੇਲਿੰਗ ਦਾ ਓਪਰਚੁਨਿਟੀ ਆਫ ਅਪਲਾਈਂਗ ਪਰਮਨੈਂਟ ਰੈਜੀਡੈਂਸੀ ਵਿਦ 5.5 ਬੈਂਡ ਆਲਸੋ, ਜਿਹੜੇ ਉੱਥੇ ਬੈਠੇ ਸੀਗੇ। ਦੈਟ ਮੀਨ ਜਿੰਨੀ ਮੇਰੀ PR ਪੋਲਿਸੀ ਫਰੈਂਡਲੀ ਹੋਏਗੀ
ਉਹਨਾਂ ਹੀ ਸਟੂਡੈਂਟ ਦੇ ਜਾਣ ਦਾ ਰੁਝਾਨ ਉਸ ਪਾਸੇ ਵਧੇਗਾ। ਨੰਬਰਸ ਆਰ ਹਿਊਜ। ਅਨਫੋਰਚੁਨੇਟਲੀ ਵੀਜ਼ਾ ਕੋਟਾ ਸਿਰਫ 10-20% ਦਾ ਫਰਕ ਪਾਇਆ। ਹੁਣ ਵੀਜ਼ਾ ਤਾਂ ਉਨਾ ਹੀ ਆਉਣਾ ਜਾਂ 20% ਜ਼ਿਆਦਾ ਆਉਣਾ 2018-19 ਤੋਂ, ਅਤੇ ਅੱਜ ਜਿਹੜਾ ਇਨ ਵਾਲਾ ਐਪਲੀਕੇਸ਼ਨ ਹੈ ਲਾਉਣ ਵਾਲਾ ਉਹ ਲੱਖਾਂ ਦੀ ਤਾਦਾਦ 'ਚ ਵੱਧ ਗਿਆ। ਤਾਂ ਉੱਥੇ ਲੌਜਿਕ ਨੂੰ ਛੱਡ ਕੇ ਨਾ ਹਰ ਕੋਈ ਆਪਣੀ ਇੱਛਾ ਵਿੱਚ ਪਾ ਦਿੰਦਾ, ਮੈਂ ਜਾਣਾ ਹੀ ਇਸੇ ਕਾਲਜ 'ਚ ਹੈ, ਜਾਣਾ ਹੀ ਇਸੇ ਸਬਰਬ ਦੇ ਵਿੱਚ ਹੈ, ਵਿੱਚ ਆਟੋਮੈਟਿਕਲੀ ਡਿਕਰੀਜ਼ਿਜ਼ ਯੋਰ ਵੀਜ਼ਾ ਚਾਂਸਿਸ। ਆਟੋਮੈਟਿਕਲੀ ਤੁਸੀਂ ਕਿਤੇ ਨਾ ਕਿਤੇ ਆਪਣਾ ਇਨਟੇਕ ਲੂਜ਼ ਕੀਤਾ ਹੋਏਗਾ, ਤੁਸੀਂ ਕਿਤੇ ਨਾ ਕਿਤੇ ਆਪਣੇ ਕਾਲਜ ਦੇ ਵਿੱਚ ਧੱਕੇ ਨਾਲ ਇੱਕ ਕੋਰਸ ਅਪਲਾਈ ਕੀਤਾ ਹੋਏਗਾ ਜਿਹੜਾ ਕਿ ਤੁਹਾਡੀ ਬੈਕਗਰਾਊਂਡ ਨਾਲ ਮੈਚ ਨਹੀਂ ਕਰਦਾ, ਵਿਦ ਇੱਕੋ ਜ਼ਿੱਦ ਆਈਦਰ ਤੁਹਾਡੀ ਹੈ ਤੁਹਾਡੇ ਪੇਰੈਂਟਸ ਦੀ, ਦੈਟ ਮੈਂ ਜਾਣਾ ਹੀ ਇਸੇ ਕਾਲਜ 'ਚ ਹੈ ਕਿਉਂਕਿ ਮੇਰੇ ਅੰਕਲ ਜੀ, ਚਾਚਾ ਜੀ, ਮਾਮਾ ਜੀ ਐਕਸੈਕਟਰਾ ਐਕਸੈਕਟਰਾ ਉੱਥੇ ਰਹਿੰਦੇ ਨੇ। ਦ ਹੋਲ ਲੌਜਿਕ ਥਿੰਗ ਹੈਜ਼ ਬੀਨ ਗੋਨ ਥਰੋਨ ਆਊਟ ਦਾ ਵਿੰਡੋ, ਕਿਉਂਕਿ ਇੱਕ ਲੋਕੇਸ਼ਨ ਪ੍ਰੈਫਰੈਂਸ ਆ ਜਾਂਦੀ ਹੈ। ਵੀਜ਼ਾ ਆਫਿਸਰ ਨੇ ਲੋਕੇਸ਼ਨ ਦੇ ਵੀਜ਼ੇ ਨਹੀਂ ਦੇਣੇ, ਵੀਜ਼ਾ ਆਫਿਸਰ ਨੇ ਤੁਹਾਡੀ ਪ੍ਰੋਫਾਈਲ, ਤੁਹਾਡੇ ਐਜੂਕੇਸ਼ਨ ਪਲੱਸ ਤੁਹਾਡਾ ਜਿਹੜਾ ਲੌਂਗ ਟਰਮ ਕੋਰਸ ਦਾ ਕਰੀਅਰ ਹੈਗਾ ਉਹਦੇ ਬੇਸ 'ਤੇ ਤੁਹਾਨੂੰ ਵੀਜ਼ਾ ਦੇਣਾ, ਵਿਚ ਇਜ਼ ਨੰਬਰ 2 ਰੀਜ਼ਨ ਆਫ ਐਨੀ ਵੀਜ਼ਾ ਰਿਜੈਕਸ਼ਨ। ਥਰਡ ਥਿੰਗ, ਕੋਈ ਕਾਫੀ ਹੱਦ ਤੱਕ ਐਪਲੀਕੈਂਟ ਜਿਹੜੇ ਹੈ ਉਹ ਇਹਨਾਂ ਐਗਰੀ ਕਰਨਗੇ, ਜਿੰਨੀ ਦੇਰ ਤੁਸੀਂ ਲਾਓਗੇ ਇੱਕ ਵੀਜ਼ਾ ਫਾਈਲ ਸਬਮਿਸ਼ਨ ਦੇ ਲਈ ਉਹਨੇ ਤੁਹਾਡੇ ਵੀਜ਼ਾ ਆਉਣ ਦੇ ਚਾਂਸਿਸ ਘੱਟਦੇ ਰਹਿੰਦੇ ਨੇ। ਦੇਖੋ ਪਿਛਲੇ 4 ਸਾਲ ਦਾ ਡੇਟਾ ਕੀ ਕਹਿੰਦਾ, ਸੈਪਟੈਂਬਰ ਇਨਟੇਕ ਇਜ਼ 1 ਇਨਟੇਕ ਜਿਹਦੇ ਵਿੱਚ ਸਭ ਤੋਂ ਜ਼ਿਆਦਾ ਵੀਜ਼ਾ ਸਕਸੈਸ ਹੁੰਦਾ, ਜਿਹਦੇ ਵਿੱਚ ਸਭ ਤੋਂ ਜ਼ਿਆਦਾ ਕੋਰਸ ਦੀ ਆਪਸ਼ਨ ਹੁੰਦੀ ਹੈ, ਜਿਹਦੇ ਵਿੱਚ ਹਰੇਕ ਕਾਲਜ ਯੂਨੀਵਰਸਿਟੀ ਓਪਨ ਹੁੰਦਾ ਹੈਗਾ। ਕਾਲਜ ਯੂਨੀਵਰਸਿਟੀਜ਼ ਆਰ ਓਪਨ, ਕੋਰਸਿਸ ਆਪਸ਼ਨਸ ਆਰ ਓਪਨ, ਆਟੋਮੈਟਿਕਲੀ ਇਟ ਵਿਲ ਲੀਡ ਟੂ ਹਾਇਰ ਵੀਜ਼ਾ ਸਕਸੈਸ ਰੇਟ। ਹਾਊਐਵਰ ਜੇ ਤੁਹਾਡਾ ਸੈਪਟੈਂਬਰ ਇਨਟੇਕ ਪ੍ਰੋਸੈਸਿੰਗ 'ਚ ਨਿਕਲ ਜਾਂਦਾ ਹੈ, ਫਿਰ ਇੱਕ ਜਨਵਰੀ ਇਨਟੇਕ ਵਾਸਤੇ ਤੁਹਾਨੂੰ ਜਿਹੜੀ ਕੋਰਸ ਦੀ ਆਪਸ਼ਨ ਹੈ ਉਹ ਕਿਤੇ ਨਾ ਕਿਤੇ ਕੰਪਰੋਮਾਈਜ਼ ਕਰਨੀ ਪੈਂਦੀ ਹੈ। ਬਹੁਤ ਸਾਰੇ ਸਟੂਡੈਂਟ ਇਸ ਚੀਜ਼ ਦਾ ਸ਼ਿਕਾਰ ਹੋਏ ਹੋਣਗੇ, ਜਾਂ ਇੱਕ ਈਮੇਲ ਜਿਹੜੀ ਆਉਂਦੀ ਹੈ ਦੈਟ ਤੁਹਾਡਾ ਆਹ ਕੋਰਸ ਅਵੇਲੇਬਲ ਨਹੀਂ ਹੈਗਾ, ਕਾਇੰਡਲੀ ਗਿਵ ਅ ਸੈਕਿੰਡ ਬੈਸਟ ਆਪਸ਼ਨ ਔਰ ਡੈਫਰ ਟੂ ਨੈਕਸਟ ਸੈਪਟੈਂਬਰ ਇਨਟੇਕ। ਇੱਕ ਸਾਲ ਦਾ ਵਾਧਾ ਇੱਕ ਵੀਜ਼ਾ ਫਾਈਲ ਲੇਟ ਸਬਮਿਸ਼ਨ ਕਰਕੇ। ਕੈਨੇਡਾ ਉਹ ਨਹੀਂ ਹੈ ਜੋ ਪਹਿਲਾਂ ਸੀ, ਕੈਨੇਡਾ ਇਜ਼ ਆਲ ਟੂਗੈਦਰ ਡਿਫਰੈਂਟ। ਕੈਨੇਡਾ ਦੇ ਵਿੱਚ ਜਦ ਤੁਸੀਂ ਅਪਲਾਈ ਕਰਦੇ ਹੋ, ਮੇਕ ਸ਼ੋਰ ਇਨ ਨੈਕਸਟ 6 ਵੀਕਸ ਤੁਹਾਡੇ ਕੋਲ ਟਿਊਸ਼ਨ ਫੀਸ ਰੈਡੀ ਹੋਵੇ, ਤੁਹਾਡੇ ਕੋਲ GIC ਦਾ ਪੈਸਾ ਰੈਡੀ ਹੋਵੇ, ਕਿਉਂਕਿ ਕੈਨੇਡਾ ਇਜ਼ ਬਿਕਮਿੰਗ ਕੰਪਟੀਟਿਵ ਇਨ ਟਰਮਸ ਆਫ ਸੀਟਸ, ਨਾਟ ਇਨ ਟਰਮਸ ਆਫ ਦਾ ਪ੍ਰੋਫਾਈਲਸ, ਇਨ ਟਰਮਸ ਆਫ ਦਾ ਸੀਟਸ। ਜਿਹੜੀਆਂ ਸੀਟਸ ਅਵੇਲੇਬਲ ਨੇ ਅੱਜ ਤੁਹਾਨੂੰ, ਕਿਉਂ ਆਫਰ ਲੈਟਰ ਦੇ ਉੱਤੇ ਸਿਰਫ 15 ਦਿਨ ਦਾ ਟਾਈਮ ਦਿੱਤਾ ਜਾਂਦਾ ਹੈ ਫੀਸ ਭਰਵਾਉਣ ਵਾਸਤੇ, ਕਿਉਂ ਕਾਲਜ ਕਹਿੰਦਾ $1500 ਦੇ ਕੇ ਤੁਸੀਂ ਆਪਣੀ ਸੀਟ ਸਾਡੇ ਤੋਂ ਬਲੋਕ ਕਰਾ ਲਓ, ਬਿਕੋਜ਼ ਦੇ ਵਾਂਟ ਟੂ ਮੇਕ ਸ਼ੋਰ ਜੇ ਉਹਨਾਂ ਨੇ 100 ਆਫਰ ਦਿੱਤਾ, 100 ਦੀ 100 ਦੀ ਫੀਸਾਂ ਉਹਨਾਂ ਕੋਲ ਆ ਜਾਏ। ਅੱਜ ਦੀ ਡੇਟ ਦੇ ਵਿੱਚ ਨਾਗਰਾ ਟੋਰੋਂਟੋ, ਇੱਕ ਛੋਟਾ ਐਗਜ਼ਾਮਪਲ ਤੁਹਾਨੂੰ ਦਿੰਦਾ, ਦੇ ਆਰ ਫੁੱਲ ਵਿੱਚ ਸਪਟੈਂਬਰ 2022 ਇਨਟੇਕ। ਆਪਾਂ ਮਾਰਚ 'ਚ ਬੈਠੇ ਹਾਂ, ਸਪਟੈਂਬਰ 2022 ਇਨਟੇਕ ਅੱਜ ਫੁੱਲ ਹੋ ਚੁੱਕਿਆ ਹੈ। ਇਕੱਲਾ ਨਾਇਗਰਾ ਟੋਰੋਂਟੋ ਨਹੀਂ, ਕਾਫੀ ਇੰਸਟੀਟਿਊਟ ਆਲਮੋਸਟ 30-40% ਫੁੱਲ ਹੋ ਚੁੱਕੇ ਨੇ। ਇੱਕ ਫੇਜ਼ ਆਫ ਐਪਲੀਕੇਸ਼ਨ ਹੋਰ ਆਏਗਾ ਉਹਨਾਂ ਦਾ ਫੋਰ ਸਿਲੈਕਟਿਵ ਪ੍ਰੋਗਰਾਮਸ। ਤੁਸੀਂ ਸਿਰਫ ਲੌਜਿਕ ਨਾਲ ਆਪਣਾ ਪ੍ਰੋਗਰਾਮ ਦੇਖਣਾ, ਨੋਟ ਦਾ ਲੋਕੇਸ਼ਨ। ਪਾਰਟ ਟਾਈਮ ਜੋਬ ਹੋ ਗਿਆ, ਰਿਲੇਟਿਵ ਫੈਕਟਰ ਹੋ ਗਿਆ, ਇਹ ਸੈਕੰਡਰੀ ਇਸ਼ੂਜ਼ ਹੋਣੇ ਚਾਹੀਦੇ, ਨਾ ਕਿ ਪ੍ਰਾਇਮਰੀ ਇਸ਼ੂ ਹੋਣੇ ਚਾਹੀਦੇ ਅੱਜ ਦੀ ਡੇਟ ਦੇ ਵਿੱਚ। ਜੇ ਕੋਈ ਪਾਰਟ ਟਾਈਮ ਦਾ ਜੋਬ ਦਾ ਮੈਨੂੰ ਸਵਾਲ ਆ ਤਾਂ ਸ਼ਾਇਦ 5-7 ਸਾਲ ਪਹਿਲਾਂ ਪੁੱਛਦਾ, ਮਾਈ ਆਨਸਰ ਵੁੱਡ ਹੈਵ ਬੀਨ ਡੋਂਟ ਗੋ ਟੂ ਐਨ ਰੀਜਨਲ ਏਰੀਆ, ਗੋ ਟੂ ਏ ਪਲੇਸ ਮੈਟਰੋ ਸਿਟੀ ਜਿੱਥੇ ਪਾਰਟ ਟਾਈਮ ਜੋਬ ਅਵੇਲੇਬਲ ਹੋਵੇ। ਇੱਕ ਛੋਟਾ ਜਿਹਾ ਇਹਨਾਂ ਦਾ ਨਾ ਚਾਰਟ ਆਇਆ ਸੀਗਾ, ਆਈ ਥਿੰਕ 2 ਵੀਕਸ ਪਹਿਲਾਂ CIC ਦੀ ਵੈਬਸਾਈਟ ਉੱਤੇ, ਜਿਹਦੇ ਵਿੱਚ ਇਹਨਾਂ ਨੇ ਲਿਖਿਆ ਸੀ ਪਾਰਟ ਟਾਈਮ ਜੋਬ ਵੇਜ ਰੇਟ ਕਿੰਨਾ। ਬ੍ਰਿਟਿਸ਼ ਕੋਲੰਬੀਆ $15.20 'ਤੇ ਸੀਗਾ, ਓਨਟੈਰੀਓ ਆਈ ਬਿਲੀਵ 15 'ਤੇ ਸੀਗਾ, $11 ਵਾਲੇ ਵੀ ਪ੍ਰੋਵਿੰਸ ਹੈਗੇ ਉਹਦੇ ਵਿੱਚ ਜਿਹੜੇ ਕਿ ਦਿੰਦੇ ਨੇ। ਐਂਡ ਟੂ ਮਾਏ ਸਰਪ੍ਰਾਈਜ਼, ਸਭ ਤੋਂ ਪਹਿਲਾਂ ਸਭ ਤੋਂ ਹਾਈਐਸਟ $16 ਵਾਲਾ ਆਈ ਥਿੰਕ ਨਨਾਵਟ ਸੀਗਾ, ਟੂ ਮਾਏ ਸਰਪ੍ਰਾਈਜ਼ ਇਫ ਆਈ ਐਮ ਰੀਕਾਲਿੰਗ ਇਟ ਕਰੈਕਟਲੀ, ਜੇ ਮੈਂ ਗਲਤ ਹੋਵਾਂਗਾ ਤਾਂ ਮਾਫੀ ਚਾਹੁੰਦਾ ਉਹਦੇ ਵਾਸਤੇ। ਬਟ ਨਨਾਵਟ ਆਈ ਥਿੰਕ $16 'ਤੇ ਸੀ। ਹੁਣ ਨਨਾਵਟ ਕੋਈ ਜਾਣਦਾ ਹੀ ਨਹੀਂ, ਹਾਲਾਂਕਿ ਪਾਰਟ ਟਾਈਮ ਜੋਬ ਸਭ ਤੋਂ ਜ਼ਿਆਦਾ ਵੇਜ ਰੇਟ ਉੱਥੇ ਆ। ਉਹ ਕਿਉਂ ਹੈ? ਕਿਉਂਕਿ ਡਿਮਾਂਡ ਹੈਗੀ ਹੈ। ਉਸੇ ਤਰੀਕੇ ਨਾਲ ਤੁਹਾਡੇ ਕੁਛ ਲੌਜੀਕਲ ਕਾਰਨ ਹੁੰਦੇ ਜਿਹਦੇ ਨਾਲ ਤੁਸੀਂ ਆਪਣਾ ਕੋਰਸ ਕਾਲਜ ਸਿਲੈਕਸ਼ਨ ਕਰੋਗੇ, ਵੀਜ਼ਾ ਆਉਣ ਦੇ ਚਾਂਸ ਤੁਹਾਡੇ ਆਟੋਮੈਟਿਕਲੀ ਵੱਧ ਜਾਂਦੇ ਨੇ। ਤੁਸੀਂ ਆਹ ਬੇਸਿਸ 'ਤੇ ਕੰਮ ਕਰਨਾ ਸ਼ੁਰੂ ਕਰੋਗੇ ਨਾ, ਜਦ ਦੈਟ ਤੁਹਾਡੇ ਰਿਲੇਟਿਵ ਫੈਕਟਰ ਸੈਕੰਡਰੀ ਹੋ ਜਾਣਗੇ, ਪ੍ਰਾਇਮਰੀ ਨਹੀਂ ਰਹਿਣਗੇ, ਤੁਹਾਡਾ ਲੋਕੇਸ਼ਨ ਫੈਕਟਰ ਸੈਕੰਡਰੀ ਹੋ ਜਾਏਗਾ, ਤੁਹਾਡਾ ਸਕਸੈਸ ਆਟੋਮੈਟਿਕਲੀ ਵੱਧ ਜਾਏਗਾ। ਤੁਸੀਂ ਇਨਟੇਕ ਉਸ ਟਾਈਮ ਮਿਸ ਕਰੋਗੇ ਜੇ ਇੱਕ ਪਰਟੀਕੁਲਰ ਕਾਲਜ, ਪਰਟੀਕੁਲਰ ਕੋਰਸ ਜਿਹੜਾ ਕਿ ਤੁਹਾਡੀ ਜੇ ਬੈਕਗਰਾਊਂਡ ਨਾਲ ਮੈਚ ਨਹੀਂ ਕਰਦਾ, ਤੁਸੀਂ ਉਸੇ 'ਚ ਹੀ ਜਾਣਾ ਕਿਉਂਕਿ ਤੁਹਾਡਾ ਫਰੈਂਡ ਗਿਆ। ਅਦਰਵਾਈਜ਼ ਇਫ ਯੂ ਵਾਂਟ ਟੂ ਗੋ ਟੂ ਏ ਪਰਟੀਕੁਲਰ ਕੋਰਸ,
ਉਹਦੀ ਐਪਲੀਕੇਸ਼ਨ ਬਹੁਤ ਚੰਗੇ ਟਾਈਮ 'ਤੇ ਸ਼ੁਰੂ ਕਰੋ ਤਾਂ ਕਿ ਤੁਸੀਂ ਆਉਣ ਵਾਲੀ ਡੈਡਲਾਈਨ ਨੂੰ ਮੈਚ ਕਰ ਜਾਓ। ਡੈਡਲਾਈਨ ਸਪਟੈਂਬਰ ਇਨਟੇਕ, ਜਿੰਨੀ ਜਲਦੀ ਤੁਸੀਂ ਵੀਜ਼ਾ ਅੰਬੈਸੀ 'ਚ ਲਾਓਗੇ ਉਨੀ ਜਲਦੀ ਤੁਹਾਡਾ ਸਕਸੈਸ ਆਉਣ ਦੇ ਚਾਂਸਿਸ ਜ਼ਿਆਦਾ ਨੇ। ਕੈਨੇਡਾ ਵਿੱਚ ਆਮ ਤੌਰ 'ਤੇ ਦੇਖਿਆ ਗਿਆ ਹੈ, ਜਸਟ ਲਾਈਕ USA, ਕਈ ਵਾਰ ਪਹਿਲੀ ਐਪਲੀਕੇਸ਼ਨ ਰਿਜੈਕਟ ਹੁੰਦੀ ਹੈ, ਯੂ ਸ਼ੁੱਡ ਰੀਫਾਈਲ ਦਾ ਐਪਲੀਕੇਸ਼ਨ। ਜੇ ਇਕੱਲਾ 2161 'ਤੇ ਤੁਹਾਡਾ ਰਿਜੈਕਸ਼ਨ ਆਇਆ, ਦੈਟ ਇਜ਼ ਪਰਪਜ਼ ਆਫ ਵਿਜ਼ਿਟ। ਸਿਰਫ ਵੀਜ਼ਾ ਆਫਿਸਰ ਨੂੰ ਸਮਝਾਉਣ ਦਾ ਤਰੀਕਾ ਬਦਲਣਾ ਤੁਸੀਂ, ਹੋਰ ਫਾਈਲ ਦੇ ਕੰਟੈਂਟ ਨਹੀਂ ਕੋਈ ਚੇਂਜ ਹੋਣੇ। ਅਤੇ ਉਹ ਰੀਫਾਈਲਿੰਗ ਵਾਸਤੇ ਆਪਣੇ ਆਪ ਨੂੰ ਟਾਈਮ ਦੇਣਾ ਜ਼ਰੂਰੀ ਹੈ। ਕੰਸਿਡਰਿੰਗ ਅੱਜ ਦੀ ਡੇਟ ਦੇ ਵਿੱਚ ਕੋਈ ਵੀਜ਼ਾ ਡਿਸੀਜਨ 6 ਹਫ਼ਤਿਆਂ 'ਚ ਆਉਂਦੇ ਪਏ ਨੇ, ਕੋਈ 8 ਤੋਂ 12 ਹਫ਼ਤਿਆਂ 'ਚ ਆਉਂਦੇ ਪਏ ਨੇ। ਸੋ ਲੈਟਸ ਥਿੰਕ, ਮਾੜੇ ਤੋਂ ਮਾੜਾ ਟਾਈਮ ਵੀ ਮੇਰਾ 12 ਹਫ਼ਤੇ ਦਾ ਟਾਈਮ ਲੱਗਣਾ ਪ੍ਰੋਸੈਸਿੰਗ ਵਾਸਤੇ, ਅਤੇ ਮੈਂ ਉਨੀ ਜਲਦੀ ਫਾਈਲ ਕਰਾਂ ਜ਼ਿਆਦਾ ਵਧੀਆ, ਰਾਦਰ ਦੈਨ ਮੈਂ ਸਪਟੈਂਬਰ ਇਨਟੇਕ 'ਚ ਅਪਲਾਈ ਕਰਾਂ। ਸਪਟੈਂਬਰ ਇਨਟੇਕ 'ਚ ਰੱਬ ਨਾ ਕਰੇ ਰਿਜੈਕਸ਼ਨ ਹੋ ਜਾਂਦਾ ਹੈ, ਆਈ ਅਪਲਾਈ ਟੂ ਜਨਵਰੀ ਇਨਟੇਕ ਵਿਦ ਅ ਡਿਫਰੈਂਟ ਪ੍ਰੋਗਰਾਮ, ਫਿਰ ਉਹ ਖਤਮ ਕਰਾਂ, ਫਿਰ ਮੈਂ ਮਈ ਦੇ ਵੈਬਸਾਈਟ 'ਤੇ ਜਾਵਾਂ। ਯੂ ਨੋ ਮੈਂ ਹਮੇਸ਼ਾ ਕਹਿੰਦਾ ਇੱਕ ਆਲਸ ਦੇ ਵਿੱਚ ਤੁਹਾਡੇ 3 ਇਨਟੇਕ ਹੁੰਦੇ ਨੇ, ਕੰਸਿਡਰਿੰਗ ਦਾ ਟਾਈਮ ਲਾਈਨ ਜਿਹੜੀ ਆ ਚੱਲਦੀ ਪਈ ਹੈ। 2 ਸਾਲ ਦੀ ਆਲਸ ਦੀ ਵੈਲੀਡੇਸ਼ਨ ਕਮਸ ਵਿਦ 3 ਇਨਟੇਕਸ, ਤੁਸੀਂ 3 ਇਨਟੇਕ ਮਿਸ ਕਰਤੇ ਕਿਸੇ ਕਾਰਨ, ਚਾਹੇ ਉਹ ਰਿਫਿਊਜ਼ਲ ਆਉਣਾ ਔਨ ਲੋਜਿਕ ਐਂਡ ਵਿਸ਼ ਦੇ ਡਿਸਟਿੰਕਸ਼ਨ 'ਤੇ, ਜਾਂ ਲੇਟ ਪ੍ਰੋਸੈਸਿੰਗ 'ਤੇ ਤਾਂ ਤੁਸੀਂ ਫਾਈਲ ਅੰਬੈਸੀ ਜਮ੍ਹਾਂ ਕਰਾਈ, ਜੋ ਵੀ ਕਾਰਨ ਹੋਣਗੇ, ਪਰ ਉਹ 3 ਇਨਟੇਕ ਜੇ ਮਿਸ ਹੋ ਗਏ, ਦੁਬਾਰਾ ਤੁਹਾਡੀ ਹਿੰਮਤ ਨਹੀਂ ਹੋਣੀ ਆਲਸ ਦੇਣ ਦੀ। ਕਿਉਂ, ਕੌਣ ਕਰੇਗਾ, 2 ਸਾਲ ਦਾ ਗੈਪ ਆ ਗਿਆ, ਹੁਣ ਤਾਂ 3 ਵਾਰ ਕੈਨੇਡਾ ਰਿਜੈਕਸ਼ਨ ਹੋ ਗਿਆ, ਬਹੁਤ ਸਾਰੇ ਰੀਜ਼ਨ ਦਿਮਾਗ 'ਚ ਆਉਣੇ ਸ਼ੁਰੂ ਹੋ ਜਾਂਦੇ ਨੇ, ਜਿਹੜੇ ਤੁਹਾਡੀ ਕੈਨੇਡਾ ਦੀ ਐਪਲੀਕੇਸ਼ਨ ਨੂੰ ਡਿਕਲਾਈਨ ਵਾਲੇ ਪਾਸੇ ਜ਼ਿਆਦਾ ਲੈ ਕੇ ਜਾਂਦੇ ਨੇ। ਤਾਂ ਹਜੇ ਕਿੰਨੀ ਵੀ ਕਨਫਿਊਜ਼ਨ ਤੁਹਾਡੇ ਦਿਮਾਗ 'ਚ ਹੈਗੇ ਨੇ ਰਿਗਾਰਡਿੰਗ ਕੋਰਸ ਸਿਲੈਕਸ਼ਨ, ਰਿਗਾਰਡਿੰਗ ਸ਼ੁੱਡ ਆਈ ਗੋ ਵਿਦ ਮਾਈ ਵਿਸ਼ ਔਰ ਸ਼ੁੱਡ ਆਈ ਗੋ ਵਿਦ ਦਾ ਲੋਜਿਕ, ਐਂਡ ਯੂ ਵਾਂਟ ਅ ਡਿਟੇਲ ਕਾਉਂਸਲਿੰਗ ਫਰੋਮ ਅ ਟ੍ਰੇਨਡ ਕਾਉਂਸਲਰ, ਹੁਣੇ ਕਾਲ ਕਰੋ 9419-9419 'ਤੇ, ਅਤੇ ਆਪਣੀ ਅਪੁਆਇੰਟਮੈਂਟ ਫਿਕਸ ਕਰਾਓ ਕਿਸੇ ਵੀ ESS ਟ੍ਰੇਨ ਕਾਉਂਸਲਰ ਦੇ ਨਾਲ ਇਨ ਐਨੀ ਆਫ ਦਾ ਬ੍ਰਾਂਚਸ। ਥੈਂਕ ਯੂ।